ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਜੀ ਕਿ ਤੁਸੀਂ ਸਾਰੇ ਵਧੀਆ ਹੋ ਗਏ, ਪਹੁੰਚ ਗਏ ਆਪਾਂ ਨਵੇਂ ਸ਼ੋਰ 'ਤੇ, ਇੱਕ ਹੋਰ ਨਵਾਂ ਬਲੌਗ ਲੈ ਕੇ। ਅਤੇ ਸਾਡੇ ਨਾਲ ਇਸ ਵਾਰ ਸਾਡਾ ਅਨਮੋਲ ਵੀਰਾ, ਅਤੇ ਜੋ ਸਪੈਸ਼ਲੀ ਮੇਰੇ ਨਾਲ ਆਇਆ ਇਸ ਵਾਰ ਸ਼ੂਟ 'ਤੇ। ਅਤੇ ਅਸੀਂ ਅੱਜ ਸ਼ੂਟ 'ਤੇ ਆਏ ਹਾਂ, ਲਾਡੀ ਗਿੱਲ ਭਾਈ ਦੇ ਬ੍ਰਦਰ ਦਾ ਸ਼ੂਟ ਹੈ ਨਵੇਂ ਗਾਣੇ ਦਾ, ਅਤੇ ਹੋਪਫੁਲ ਕਿ ਗਾਣਾ ਬਹੁਤ ਵਧੀਆ ਹੋਵੇ। ਅਤੇ ਆਪਾਂ ਹਜੇ ਪਹੁੰਚੇ ਹੀ ਹਾਂ ਲੋਕੇਸ਼ਨ 'ਤੇ, ਅਤੇ ਹੁਣ ਦੇਖਦੇ ਹਾਂ ਗਾਣੇ ਦਾ ਮਾਹੌਲ ਕਿੱਦਾਂ ਦਾ। ਅਤੇ ਅਨਮੋਲ ਸਪੈਸ਼ਲ ਆਪਾਂ ਅੱਜ ਵੀਡੀਓ ਸ਼ੂਟ, ਫੋਟੋ ਸ਼ੂਟ ਸਾਰਾ ਕੁਝ ਕਰਾਂਗੇ। ਸਾਡੇ ਭਰਾ, ਵੱਡੇ ਭਰਾ ਇਹ ਵੀ ਪਹੁੰਚ ਚੁੱਕੇ ਆ, ਬਿਲਕੁਲ ਕਮਲ ਵੀਰ, ਅਤੇ ਅਸੀਂ ਸ਼ੂਟ 'ਤੇ ਆਏ। ਕਮਲ ਵੀਰੇ, ਕਿੱਦਾਂ ਦਾ ਲੱਗ ਰਿਹਾ? ਬਹੁਤ ਵਧੀਆ ਵੀਰੇ, ਬਹੁਤ ਵਧੀਆ ਸ਼ੂਟ ਚੱਲ ਰਿਹਾ ਜੀ। ਗਰਮੀ ਬਹੁਤ ਜ਼ਿਆਦਾ ਹੈ, ਗਰਮ ਇਹ ਸਾਡੇ ਤੋਂ ਪਹਿਲਾਂ ਪਹੁੰਚੇ ਹੋਏ ਨੇ ਭਰਾ, ਅਤੇ ਅਸੀਂ ਵੀ ਹੁਣ ਪਹੁੰਚੇ ਹਾਂ, ਅਤੇ ਹੁਣ ਦੇਖਦੇ ਹਾਂ ਅੱਗੇ ਦਾ ਸ਼ੂਟ। ਇੱਕ ਬੰਦਾ ਹੋਰ ਆ ਸਾਡਾ ਮੇਨ, ਤੁਸੀਂ ਇਹਨੂੰ ਦੇਖ ਸਕਦੇ। ਅੱਛਾ ਅੱਛਾ, ਸੂਰਜ ਭਰਾ ਵੀ ਪਹੁੰਚ ਚੁੱਕੇ ਆ, ਠੀਕ ਹੈ ਜੀ। ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੋ ਬਾਖੂਬੀ, ਠੀਕ ਹੈ ਜੀ। ਬਣੇ ਰਹੋ ਸਾਡੇ ਨਾਲ, ਕੰਟੀਨਿਊ ਸਟੇ ਟਿਊਨ। ਆਜੋ ਬਾਬਾ, ਆਰਤੀ ਤਾਰੀ ਹੈ ਤੁਹਾਡੀ। ਇੰਸਟਾਗ੍ਰਾਮ ਤੇ ਇੱਥੇ ਮੈਂਸ਼ਨ ਹੋ ਰਹੀ ਹੋਣੀ ਆਈਡੀ, ਫੋਲੋ ਕਰ ਲਿਓ ਭਾਈ ਨੂੰ, ਦੇਖਿਓ ਕੰਟੈਂਟ, ਦੇਖਿਓ ਘੈਂਟ ਤੋਂ ਘੈਂਟ ਜਿਹੜੇ ਵੀ ਡਾਂਸ ਦੋਸਤ, ਭੰਗੜਾ, ਗੁੰਮਾ, ਯੋਗਾ, ਜੋ ਮਰਜ਼ੀ ਐਰੋਬਿਕਸ, ਯੋਗਾ ਟਾਈਮ ਬੰਦਾ ਸਿਰੇ ਦਾ ਬੰਦਾ ਆ, ਬਿਲਕੁਲ ਜੀ, ਬਿਲਕੁਲ ਬੋਲ ਕੇ ਵੀ ਦੱਸ ਦੇਣਾ ਇੰਸਟਾਗ੍ਰਾਮ ਤੇ। ਮੇਰਾ ਨਾਮ ਨikhil ਜੋਸ਼ ਹੈ, ਐਂਡ ਯੂ ਕੈਨ ਫੋਲੋ ਮੀ ਔਨ ਇੰਸਟਾਗ੍ਰਾਮ ਐਸ nikhil ਜੋਸ਼। ਠੀਕ ਹੈ, ਹੁਣ ਅਗਲੀ ਵਾਰੀ ਸਾਂਝਾ ਆਣਾ। ਜਿੱਥੇ ਇੰਸਟਾ ਇੰਸਟਾ ਦਾ ਕੰਟੈਂਟ ਜਿੱਥੇ ਖਤਮ ਹੋ ਜਾਂਦਾ ਨਾ, ਉੱਥੇ ਕਮਲਜੀਤ ਸਿੰਘ, ਉੱਥੋਂ ਕੰਟੈਂਟ ਸ਼ੁਰੂ ਹੁੰਦਾ ਦਾ ਨੈਕਸਟ ਲੈਵਲ ਡਿਸਕਸ ਮਾਨਾ ਜੀ ਮਹਾਰਾਜ ਸਾਡਾ ਇੱਧਰ ਹੱਥ ਨਹੀਂ ਅੰਦਰ ਇੱਧਰ ਇੱਧਰ ਹੱਥ ਘੁਮਾ ਇਹ ਬਹੁਤ ਪੁਰਾਣੇ ਫੋਨ ਨੇ ਜੀ ਤੁਸੀਂ ਨਿਆਣੇ ਹੁੰਦੇ ਸੀਗਾ ਅਸੀਂ ਉਦੋਂ ਤੋਂ ਦੇਖਦੇ ਹਾਂ ਬਾਈ ਜੀ ਨੂੰ ਕਹਿੰਦਾ ਕਹਿੰਦਾ ਅਸੀਂ ਨਿਆਣੇ ਹੁੰਦੇ ਸੀ ਸਾਲੇ ਹੁਣ ਅਸੀਂ ਬੁੜੇ ਥੋੜੀ ਹੁੰਦੇ ਕੋਈ ਵੀ ਇਹਦੇ ਨਾਲ ਤੇ ਬਲਕਿ ਉਲਟਾ ਸਾਡੇ ਤੋਂ 2 ਸਾਲ ਵੱਡਾ ਹੈ ਲੱਗਦਾ ਕਿਸੇ ਨੂੰ ਦੇਖੋ ਜੀ ਛੋਟਾ ਹੀ ਲੱਗਦਾ ਬਾਈ ਸਾਡਾ ਨਾ ਚੱਲ ਰਿਹਾ ਇੱਕ ਚੀਜ਼ ਮੈਂ ਹੋਰ ਦੱਸਦਾ ਇਹ ਜਿਹੜੇ ਵਾਲੇ ਇੱਧਰ ਖੜੇ ਨੇ ਨਾ ਸਾਈਡ ਸਾਈਡ ਤੇ ਖੜੇ ਨੇ ਇਹਨਾਂ ਦਾ ਲਾਗੇ ਸ਼ੋਟ ਆ ਆਪਣੀ ਵਜ੍ਹਾ ਕਰਕੇ ਸਾਨੂੰ ਜਿਵੇਂ ਢਿੱਲ ਦੇਤੀ 15 ਮਿੰਟ ਦੀ ਤਾਂ ਅਸੀਂ ਇਹਨੂੰ ਲਾਹਾ ਲੈ ਲੈਨੇ ਲਾਹਾ ਲੈ ਕੇ ਅੱਧਾ ਘੰਟਾ ਕਰ ਦਿੰਨੇ ਫਿਰ ਟ੍ਰੈਫਿਕ 'ਚ ਫਸਦੇ ਹਾਂ ਫਿਰ ਟੋਲਾਂ ਦੇ ਖੜੀ ਕੇ ਇੱਕ ਦੂਜੇ ਦੀ ਵੇਟ ਕਰਦੇ ਹਾਂ ਟੋਲ ਵਾਲੇ ਦੀ ਬਹੁਤ ਅੱਜ ਬਹੁਤ ਫਿਰ ਲੜਦੇ ਆ ਫੋਨਾਂ ਤੇ ਲੋਕੇਸ਼ਨ ਭੇਜੀਏ ਉਹ ਲਟਰ ਪਰ ਮੈਂ ਟੋਲ ਬੁਲਾਈਏ ਆਲਰੇਡੀ ਪਹੁੰਚ ਰਿਹਾ ਤੇ ਅਸੀਂ ਪਹੁੰਚ ਗਏ ਪਹੁੰਚ ਗਏ ਸੀਗੇ ਕਹਿੰਦਾ ਕਿ ਅਸੀਂ ਤਾਂ ਨੀਚੇ ਦੀ ਆ ਅਸੀਂ ਟੋਲ ਪਲਾਜ਼ੇ ਪਹੁੰਚ ਕੇ ਸੀ ਉੱਥੇ ਗੁੱਡੀ ਸੀ ਉਹ ਆਪੇ ਅਸੀਂ ਇਹ ਤਾਂ ਗੁੱਡੀ ਨੇ ਸਾਲੀ ਨੇ ਪੈਸੇ ਜ਼ਿਆਦਾ ਲਿੱਤੇ ਹਾਂ ਤੇ ਉੱਤੇ ਸਾਨੂੰ ਲੇਟ ਕਰਾਇਆ ਰੁਪਈਆ 100 ਦਿੱਤਾ ਨਾ ਐਕਸਟਰਾ ਅਸੀਂ ਕਹੇ ਜੀ ਝੂਠ ਬੋਲਣ ਵਾਲਾ ਚਲੋ ਇਹਨੂੰ ਤੁਸੀਂ ਦੇਖ ਸਕਦੇ ਹੋ ਦੇਖੋ ਜੀ ਜਿਹੜਾ ਬੰਦਾ ਦੇਖਿਆ ਹੋਇਆ ਤੁਸੀਂ ਦੇਖਿਆ ਹੋਣਾ ਹੈ ਨਾ ਦਲਜੀਤ ਕਿਤੇ ਨਾ ਕਿਤੇ ਬਿਜ਼ੀ ਰਹਿੰਦੇ ਨੇ ਬਟ ਜਿੱਥੇ ਵੀ ਉਹਨਾਂ ਦੀ ਲੋੜ ਪੈਂਦੀ ਹੈ ਤਾਂ ਬਾਈ ਜੀ ਨੂੰ ਪਹੁੰਚ ਭੇਜ ਦਿੰਦੇ ਨੇ ਤੁਸੀਂ ਵਲੌਗ ਬਣਾ ਰਹੇ ਹੋ ਤੁਹਾਨੂੰ ਉੱਚਾ ਬੋਲਣਾ ਪਏਗਾ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਸੋ ਅੱਜ ਬਹੁਤ ਸੋਹਣੇ ਮੌਕੇ 'ਤੇ ਅਸੀਂ ਪਹੁੰਚੇ ਹਾਂ ਤਾਂ ਕਹਿੰਦੇ ਸ਼ੂਟ ਚੱਲ ਰਿਹਾ ਮੇਰਾ ਵੀਰੋ ਹਾਂਜੀ ਸੋ ਬਹੁਤ ਸੋਹਣਾ ਵੇਲਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰੂ ਨਦਕ ਦੇ ਸੋ ਦੋ ਪਰਿਵਾਰਾਂ ਦਾ ਮੇਲ ਹੋ ਰਿਹਾ ਮੇਰਾ ਵੀਰ ਕਾਕਾ ਜਸ ਰਠੌਰ ਤੇ ਸ਼ੂਟ ਤੇ ਆਇਆ ਹਾਂਜੀ ਦੇਖੋ ਜੀ ਪ੍ਰੋਗਰਾਮ ਹਰੇਕ ਬੰਦੇ ਨੂੰ ਕਰਨੇ ਚਾਹੀਦੇ ਨੇ ਇੱਕ ਚੀਜ਼ ਦੇਖ ਇਹਦੀ ਐਂਕਰਿੰਗ ਦੇਖ ਕੇ ਦੇਖ ਕੀ ਲੱਗਦਾ ਇਹ ਵਿਆਹਾਂ ਦੇ ਪ੍ਰੋਗਰਾਮ ਲਾਉਂਦਾ ਸੀ ਸੀਰੀਅਸਲੀ ਬਿਲਕੁਲ ਬਿਲਕੁਲ ਦੇਖੋ ਪਾਪੀ ਪੇਟ ਲਈ ਬਹੁਤ ਕੁਝ ਕਰਨਾ ਪੈਂਦਾ ਸਾਨੂੰ ਕੱਲਾ ਭੰਗੜੇ ਨਾਲ ਨਹੀਂ ਸਰਦਾ ਸਾਡਾ ਹਨਾ ਇੱਥੇ ਤੱਕ ਕਿ ਹੁਣ ਜਿਵੇਂ ਸੀਜ਼ਨ ਨਹੀਂ ਸੀ ਚੱਲ ਰਿਹਾ ਹਾਂਜੀ ਹੋਰ ਤਾਂ ਕੁਝ ਨਹੀਂ ਸੁੱਝਿਆ ਦੋ ਕੁੜਤੇ ਪਜਾਮੇ ਸੀ ਘਰੇ ਸਾਲੇ ਨੇ ਉਹ ਵੀ ਕਿਰਾਏ ਤੇ ਦੇਣੇ ਸ਼ੁਰੂ ਕਰ ਹਾਂਜੀ ਕੁਝ ਪਜਾਮੇ ਵਾਲੇ ਲੈ ਕੇ ਕੁਝ ਸੋ ਲੇਟੈਸਟ ਗਾਣਾ ਚੱਲਿਆ ਮੈਂ ਗਾਣੇ ਦਾ ਨਾਮ ਨਹੀਂ ਦੱਸੂਗਾ
ਵਲੌਗ ਬਣਾਈ ਜਾਂਦੇ ਆ ਅੱਛਾ ਮਦਰ ਤੇ ਵਨ ਐਂਡ ਓਨਲੀ ਸਾਡੇ ਸਭ ਤੋਂ ਪਿਆਰੇ ਭਾਜੀ ਰੀਲਾਂ ਬਣਾਉਣੀਆਂ ਗਾ ਪਾਉਣਾ ਪੂਰਾ।